ਪੰਜਾਬ ਸਰਕਾਰ ਵੀ ਕੇਂਦਰ ਦੀ ਮੋਦੀ ਸਰਕਾਰ ਨੂੰ ਖੁਸ਼ ਕਰਨ ਲਈ ਕਿਸਾਨਾਂ ਨੂੰ ਤੰਗ ਕਰਨ ਦੇ ਰੋਜ਼ ਨਵੇਂ ਹੱਥ ਕੰਡੇ ਪਾਉਂਦੀ। ਡੀ ਏ ਪੀ ਦੀ ਜਿਹੜੀ ਘਾਟ ਹੈ ਉਹ ਅਤੇ ਕਾਲਾ ਬਜ਼ਾਰੀ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੀ ਅਣਗਹਿਲੀ ਅਤੇ ਇਹਨਾਂ ਦੀ ਗਲਤ ਪਾਲਸੀਆਂ ਕਰਕੇ ਬਣ ਰਹੀ ਹੈ। ਸਾਰਿਆਂ ਨੂੰ ਪਤਾ ਵੀ 4,80,000 ਟਨ ਸਾਨੂੰ ਡੀ ਏ ਪੀ ਦੀ ਲੋੜ ਪੈਂਦੀ ਹੈ ਕਣਕ ਅਤੇ ਹੋਰ ਜਿਹੜੇ ਅਲਾਈਡ ਸਰਵਿਸਿਜ਼ ਜਦੋਂ ਆਪਾਂ ਬੀਜਦੇ ਹਾਂ ਉਦੋਂ, ਲੇਕਿਨ ਹੁਣ ਸਿਰਫ ਸਾਡੇ ਕੋਲ 70,000 ਟਨ ਦਾ ਜਿਹੜਾ ਭੰਡਾਰ ਹੈ ਅਤੇ ਸਰਕਾਰ ਨੇ ਸਿਰਫ 1.5 ਲੱਖ ਟਨ ਕੇਂਦਰ ਤੋਂ ਮੰਗਿਆ ਜਿਹੜੇ ਇਹ ਖਾਦ ਦੇ। ਸੋ ਜਦੋਂ ਆਪਾਂ ਨੂੰ ਪਤਾ ਵੀ ਸਾਨੂੰ 3 ਗੁਣਾ ਵੱਧ ਲੋੜ ਪੈਣੀ ਹੈ ਅਤੇ ਕਿਉਂ ਨਹੀਂ ਤੁਸੀਂ ਉਹਨੂੰ ਪ੍ਰੋਪਰ ਉਹਦਾ ਸਟੋਕ ਕਰਨ ਦੀ ਕਵਾਇਦ ਸ਼ੁਰੂ ਕਰਦੇ ਅਤੇ ਪ੍ਰਾਈਵੇਟ ਜਿਹੜੀ ਅਤੇ ਸਹਿਕਾਰੀ ਸਭਾਵਾਂ ਨੂੰ ਤੁਸੀਂ ਪ੍ਰਾਈਵੇਟ ਜਿਹੜੀ ਖਾਦ ਵੇਚਣ ਦੀ ਜਿਹੜੀ ਤੁਸੀਂ ਖੁੱਲ੍ਹ ਦਿੱਤੀ ਆ, ਜਿਹੜੀ ਕਿ ਪਹਿਲਾਂ ਬਿਲਕੁਲ 10-20% ਹੁੰਦੀ ਸੀ, ਹੁਣ ਤੁਸੀਂ 50% ਤੋਂ ਉੱਤੇ ਦਾ ਖੁੱਲ੍ਹ ਦਿੱਤੀ। ਔਰ ਇਹ ਖੇਤੀਬਾੜੀ ਵਿਭਾਗ ਨੇ ਕੀਤਾ ਜਿਹੜਾ ਕਿ ਖੁਦ ਮੁੱਖ ਮੰਤਰੀ ਸਾਹਿਬ ਦੇ ਕੋਲ ਆ, ਜਿਹੜਾ ਵਿਭਾਗ ਜਿਹੜਾ ਖੇਤੀਬਾੜੀ ਐਗਰੀਕਲਚਰ ਡਿਪਾਰਟਮੈਂਟ ਆ ਮੁੱਖ ਮੰਤਰੀ ਸਾਹਿਬ ਦੇ ਕੋਲ ਆ। ਸੋ ਇੱਥੋਂ ਇਹ ਲੱਗਦਾ ਵੀ ਮੁੱਖ ਮੰਤਰੀ ਸਾਹਿਬ ਜਿਹੜੇ ਪੰਜਾਬ 'ਚ ਕਿਸਾਨਾਂ ਨੂੰ ਤੰਗ ਕਰ ਰਹੇ ਉਹ ਸਿਰਫ ਮੋਦੀ ਸਾਹਿਬ ਨੂੰ ਖੁਸ਼ ਕਰਨ ਵਾਸਤੇ ਹੀ ਕਰ ਰਹੇ ਆ।